Hello students, how are you? We were reading third poem, A Ballad of Sir Pratap Singh. Today we will complete the remaining part of this poem. Let's start. O Maharaj, of your good race, send us a sweet prayer. A sweeper has no caste to lose, even by an alien buyer. O Maharaj, ਤੁਹਾਡੀ ਬਹੁਤ ਜ਼ਿਆਦਾ ਕਿਰਪਾ ਹੋਵੇਗੀ ਜੇਕਰ ਤੁਸੀਂ ਸਾਡੇ ਨਾਲ ਭੇਜੋ ਸੈਂਡ ਅਸ ਇੱਕ ਸਵੀਪਰ ਨੂੰ ਇੱਕ ਸਫਾਈ ਕਰਨ ਵਾਲੇ ਨੂੰ ਸਾਡੇ ਨਾਲ ਭੇਜੋ ਆ ਸਵੀਪਰ ਹੈਜ਼ ਨੋ ਕਾਸਟ ਇੱਕ ਸਵੀਪਰ ਦੀ ਜਾਤ ਨਹੀਂ ਹੁੰਦੀ ਔਰ ਟੂ ਲੂਜ਼ ਇਵਨ ਬਾਈ ਐਨ ਏਲੀਅਨ ਬਾਇਰ ਔਰ ਉਹ ਕਿਸੇ ਵਿਦੇਸ਼ੀ ਵਿਅਕਤੀ ਦੀ ਅਰਥੀ ਨੂੰ ਜੇ ਉਹ ਮੋਢਾ ਦੇ ਦੇਵੇ ਤਾਂ ਉਸ ਦੀ ਕੋਈ ਜਾਤ ਪ੍ਰਿਸ਼ਟ ਨਹੀਂ ਹੁੰਦੀ What need, said Pratap Singh, and bowed his princely head. ਕੀ ਲੋੜ ਹੈ ਪ੍ਰਤਾਪ ਸਿੰਘ ਨੇ ਕਿਹਾ ਕੀ ਲੋੜ ਹੈ ਔਰ ਉਸਨੇ ਆਪਣੇ ਪ੍ਰਿੰਸਲੀ ਸ਼ਾਹੀ ਸਿਰ ਨੂੰ ਝੁਕਾਇਆ ਆਈ ਹੈਵ ਨੋ ਕਾਸਟ ਮੇਰੀ ਕੋਈ ਜਾਤ ਨਹੀਂ ਕਿਉਂਕਿ ਮੈਂ ਖੁਦ ਉਸ ਮ੍ਰਿਤਕ ਦੇਹ ਨੂੰ ਦੀ ਅਰਥੀ ਨੂੰ ਮੋਢਾ ਦੇਣ ਜਾ ਰਿਹਾ ਹਾਂ ਆਈ ਮਾਈ ਸੈਲਫ ਐਮ ਬੀਰਿੰਗ ਫੋਰ ਦੀ ਡੈਡ क्योंकि जो प्रताप सिंह है वो कह रहा है कि वो खुद उस डेड बॉडी ਨੂੰ ਮੋਢਾ ਦੇਣ ਜਾ ਰਿਹਾ ਹੈ ओ महाराज ओ पेशेंट हर्ट बी वाइज बी थिंक यू येट ओ महाराज दयालु दिल वाले बी वाइज ਸਿਆਣੇ ਬਣੋ बी थिंक यू येट ਅਜੇ ਵੀ ਤੁਸੀਂ ਸੋਚੋ ਵਿਚਾਰ ਕਰੋ that which you lose today is lost till the last sun shall set आखिर जो अज तुसी गवा देवोगे वो फिर रहती दुनिया तक गवा के बैठ जाओगे दैट विच यू लूज टू डेज लॉस्ट टिल द लास्ट सन शैल सेट जो अज तुसी गवा देवोगे वो दुनिया के रहते तक तुसी गवा बैठोगे गुड गॉड ओनली नोज सैड प्रताप सिंह दैट विच आई लूज टूडे प्रताप सिंह ने कहा परमात्मा जानता है कि अज मैं की गवा बैठा हाँ एंड विदाउट मी नो हैंड ऑफ मैन शैल बीर माई फ्रेंड अवे और मेरे तो बिना उस मेरे जो इंग्लिशमैन जो दोस्त है उसकी अर्थी को कोई मोढा नहीं देगा स्टेटली एंड स्लो एंड शोल्डर हाई इन द साइट ऑफ ऑल जोधपुर सारे जोधपुर के सामने दे नज़रों के सामने शाही ढंग नाल और हौली हौली स्लो शाही ढंग नाल स्टेटली शाही ढंग नाल और स्लो हौली हौली और अपने मोढियां दे उपर चुकी हुई उस डैड बॉडी नू वेंट डाउन दी रोज़ रैड स्टैप्स वो हेठां लैके आए किस तो उस रोज़ रैड पौड़ियां तो अप हैल्ड बाय बीरर्स फोर जिस ਨੂੰ 4 ਜਣਿਆਂ ਨੇ ਚੁੱਕਿਆ ਹੋਇਆ ਸੀ when dawn lit the lamp of grief within the burning east जब अगली सवेर when dawn lit जो अगली सवेर चढ़न ते उस burning east उस बलदी हुई पूर्व दिशा विच जो सूरज रूपी जो दुख का दीवा सी वो दोबारा चमकन लगा देर केम अ वर्ड टू प्रताप सिंह द सॉफ्ट वर्ड ऑफ अ प्रिस्ट और प्रताप सिंह नूं एक प्रिस्ट एक पुजारी वालों निम्रतापूर्वक एक संदेश प्राप्त होया ही वॉक एंड इवन एज ही वॉक ही वेंट फोर्थ ऑल इन वाइट वो जाग उठा और जागदा ही वो पूरे ऑल इन वाइट वो पूरे सफ़ेद वस्त्र पहने हुए बाहर आया एंड सा दी ब्राह्मीन बोइंग देयर और उसने उत्थे देखा कि ब्राह्मणा ने सिर चुकाया होया सी कदों उसने वेख्या इन दी हार्ड मॉर्निंग लाइट उस सवेर दी दुखदायक रोशनी दे विच ब्राह्मणा ने अपने सिरां नूं चुकाया होया सी आलेसो महाराज आलेसो नोबल प्रताप सिंह दुख है बहुत अफसोस है ओ नोबल प्रताप सिंह फॉर हेयर इन जोधपुर यस्टरडे बिफेल अ fearful थिंग कल जोधपुर के
ਵਿੱਚ ਕੱਲ੍ਹ ਇੱਥੇ ਜੋਧਪੁਰ ਦੇ ਵਿੱਚ ਇੱਕ ਭਿਆਨਕ ਗੱਲ ਬਿਫੈਲ ਹੋ ਚੁੱਕੀ ਹੈ, ਵਾਪਰ ਚੁੱਕੀ ਹੈ। ਉਹ ਹੇਅਰ ਇਨ ਜੋਧਪੁਰ ਯਸਟਰਡੇ ਆ ਫੀਅਰਫੁਲ ਥਿੰਗ ਬਿਫੈਲ। ਹਾਂ, ਕੱਲ੍ਹ ਜੋਧਪੁਰ ਦੇ ਵਿੱਚ ਇੱਕ ਭਿਆਨਕ ਘਟਨਾ ਵਾਪਰੀ। ਆ ਫੀਅਰਫੁਲ ਥਿੰਗ, ਇੱਕ ਭਿਆਨਕ ਗੱਲ। ਪ੍ਰਤਾਪ ਸਿੰਘ ਨੇ ਕਿਹਾ, ਗੋਡ ਐਂਡ ਮਾਈ ਹਾਰਟ ਨੋਜ਼ ਵੈਲ। ਪਰਮਾਤਮਾ ਔਰ ਉਸ ਦਾ ਦਿਲ ਚੰਗੀ ਤਰ੍ਹਾਂ ਜਾਣਦਾ ਹੈ। ਆਈ ਲੋਸਟ ਅ ਫਰੈਂਡ ਮੋਰ ਫੀਅਰਫੁਲ ਯੈਟ ਵੈਨ ਡਾਊਨ ਦੀ ਸਟੈਪਸ ਯੂ ਪਾਸਡ ਇਨ ਸਾਈਟ ਆਫ ਆਲ ਜੋਧਪੁਰ ਯੂ ਲੋਸਟ ਓ ਮਹਾਰਾਜ ਯੂਰ ਕਾਸਟ। ਆਈ ਲੋਸਟ ਅ ਫਰੈਂਡ, ਮੈਂ ਇੱਕ ਮਿੱਤਰ ਗਵਾ ਬੈਠਾ ਹਾਂ। ਇਸ ਤੋਂ ਵੱਧ ਭਿਆਨਕ ਗੱਲ ਕੀ ਹੋ ਸਕਦੀ ਹੈ? ਵੈਨ ਡਾਊਨ ਦੀ ਸਟੈਪਸ ਯੂ ਪਾਸਡ ਇਨ ਸਾਈਟ ਆਫ ਆਲ ਜੋਧਪੁਰ ਯੂ ਲੋਸਟ ਓ ਮਹਾਰਾਜ ਯੂਰ ਕਾਸਟ। ਜਦੋਂ ਪ੍ਰਤਾਪ ਸਿੰਘ ਨੇ ਕਿਹਾ ਆਈ ਲੋਸਟ ਅ ਫਰੈਂਡ, ਮੈਂ ਆਪਣਾ ਇੱਕ ਦੋਸਤ ਗਵਾ ਚੁੱਕਾ ਹਾਂ, ਮੋਰ ਫੀਅਰਫੁਲ ਯੈਟ, ਤਾਂ ਉਹਨਾਂ ਪੁਜਾਰੀਆਂ ਨੇ ਕਿਹਾ ਇਸ ਤੋਂ ਵੱਡੀ ਭਿਆਨਕ ਗੱਲ ਵਾਪਰ ਗਈ ਹੈ। ਜਦੋਂ ਤੁਸੀਂ ਪੌੜੀਆਂ ਤੋਂ ਹੇਠਾਂ ਉਤਰ ਕੇ ਸਾਰੇ ਜੋਧਪੁਰ ਦੇ ਸਾਹਮਣੇ ਜਦ ਤੁਸੀਂ ਉਸ ਵਿਅਕਤੀ ਦੀ ਅਰਥੀ ਨੂੰ ਮੋਢਾ ਦਿੱਤਾ ਤਾਂ ਤੁਸੀਂ ਗਵਾ ਦਿੱਤਾ। ਕੀ ਗਵਾ ਦਿੱਤਾ? ਤੁਸੀਂ ਆਪਣੀ ਕਾਸਟ ਨੂੰ ਗਵਾ ਦਿੱਤਾ, ਤੁਸੀਂ ਆਪਣੀ ਜਾਤ ਗਵਾ ਬੈਠੇ। ਦੈਨ ਲਿਪਟ ਦੀ ਲਾਈਟ ਇਨ ਪ੍ਰਤਾਪਸ ਆਈਜ਼ ਐਜ਼ ਦੀ ਫਲੇਮ ਲਿਪਸ ਇਨ ਸਮੋਕ, ਦੋ ਪ੍ਰੀਸਟ thy soul hath never known the word thy lips have spoke। then leaped the light in ਪ੍ਰਤਾਪ's eye, ਤਦ ਪ੍ਰਤਾਪ ਦੀਆਂ ਅੱਖਾਂ ਵਿੱਚ ਗੁੱਸੇ ਦੀ ਲਾਈਟ, ਗੁੱਸੇ ਦੀ ਜਵਾਲਾ ਇਸ ਤਰ੍ਹਾਂ ਚਮਕ ਉੱਠੀ ਐਜ਼ ਦੀ ਫਲੇਮ ਲਿਪਸ ਇਨ ਸਮੋਕ, ਜਿਵੇਂ ਧੂਏ ਵਿੱਚ ਅੱਗ ਚਮਕਦੀ ਹੈ। ਦੋ ਪ੍ਰੀਸਟ thy soul hath never known the word thy lips have spoke। ਦੋ ਪ੍ਰਿਸਟ, ਉਹ ਪੁਜਾਰੀ, ਤੇਰੀ ਆਤਮਾ ਉਹਨਾਂ ਸ਼ਬਦਾਂ ਦੇ ਅਰਥ ਨੂੰ ਨਹੀਂ ਸਮਝ ਸਕਦੀ। thy soul hath never known the word, ਤੇਰੀ ਜੋ ਆਤਮਾ ਹੈ ਉਹਨਾਂ ਸ਼ਬਦਾਂ ਦੇ ਅਰਥ ਨੂੰ ਕਦੇ ਵੀ ਨਹੀਂ ਸਮਝ ਸਕਦੀ ਜੋ ਤੇਰੇ ਲਿਪਸ, ਤੇਰੇ ਬੁੱਲਾਂ ਤੋਂ ਨਿਕਲ ਰਹੇ ਹਨ। my caste know you there is a caste above my caste or thine, Brahmin and Rajput are but dust to that immortal line। my caste know you there is a caste, ਤੂੰ ਮੇਰੀ ਜਾਤ ਦੀ ਗੱਲ ਕਰਦਾ ਹੈ ਕਿ ਤੈਨੂੰ ਪਤਾ ਹੈ ਕਿ ਇੱਕ ਜਾਤ ਅਜਿਹੀ ਵੀ ਹੈ ਜੋ above my caste or thine, ਜੋ ਤੇਰੀ ਜਾਤ ਔਰ ਮੇਰੀ ਜਾਤ ਤੋਂ ਉੱਚੀ ਹੈ। Brahmin and Rajput are but dust to the immortal line, ਉਹ ਕਦੇ ਨਾ ਮਿਟਣ ਵਾਲੀ ਜਾਤ। to that immortal line, ਉਹ ਕਦੇ ਨਾ ਖਤਮ ਹੋਣ ਵਾਲੀ, ਕਦੇ ਨਾ ਮਿਟਣ ਵਾਲੀ ਜਾਤ ਦੇ ਸਾਹਮਣੇ ਕਿਸੇ ਬ੍ਰਾਹਮਣ ਔਰ ਰਾਜਪੂਤ ਦੀ ਜਾਤ ਕੇਵਲ ਡਸਟ ਦੇ ਬਰਾਬਰ ਹੈ, ਧੂੜ ਦੇ ਬਰਾਬਰ ਹੈ। ਵਾਈਡ ਐਜ਼ ਦੀ ਵਰਲਡ, ਫ੍ਰੀ ਐਜ਼ ਦੀ ਏਅਰ, ਪਿਓਰ ਐਜ਼ ਦੀ ਪੂਲ ਆਫ ਡੈਥ, ਦ ਕਾਸਟ ਆਫ ਆਲ ਅਰਥਸ ਨੋਬਲ ਹਾਰਟਸ ਇਜ਼ ਦ ਰਾਈਟ ਸੋਲਜਰਸ ਫੇਥ। ਵਾਈਡ ਐਜ਼ ਦੀ ਵਰਲਡ, ਫ੍ਰੀ ਐਜ਼ ਦੀ ਏਅਰ, ਇੱਕ ਸੱਚੇ ਸੈਨਿਕ ਦੀ ਜਾਤ, ਇੱਕ ਸੱਚੇ ਸੋਲਜਰ ਦੀ ਜਾਤ, ਸੰਸਾਰ ਜਿੰਨੀ ਵਿਸ਼ਾਲ, ਹਵਾ ਵਾਂਗ ਆਜ਼ਾਦ, ਫ੍ਰੀ ਐਜ਼ ਦੀ ਏਅਰ, ਹਵਾ ਵਾਂਗ ਆਜ਼ਾਦ, ਔਰ ਪਿਓਰ ਐਜ਼ ਦੀ ਪੂਲ ਆਫ ਡੈਥ, ਔਰ ਮੌਤ ਦੇ ਸਰੋਵਰ ਵਾਂਗ ਪਵਿੱਤਰ ਹੁੰਦੀ ਹੈ। ਇੱਕ ਜੋ ਸੈਨਿਕ ਦੀ ਜਾਤ ਹੈ ਉਹ ਸਭ ਤੋਂ ਉੱਪਰ ਹੁੰਦੀ ਹੈ। ਦ ਕਾਸਟ ਆਫ ਆਲ ਅਰਥਸ ਨੋਬਲ ਹਾਰਟਸ ਇਜ਼ ਦੀ ਰਾਈਟ ਸੋਲਜਰਸ ਫੇਥ, ਔਰ ਇਹ ਪੂਰੀ ਧਰਤੀ ਦੇ ਸੱਜਣ ਪੁਰਖਾਂ ਦੀ ਜਾਤ ਹੁੰਦੀ ਹੈ। ਥੈਂਕਸ।